नूरे डगना भाई पता का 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 ओ का डगना भाई डगना भाई है मोटे रमन डिगू जा रहे मैं की कह रही हां हां ऐवे तो दिक्कत हो जाएगी गंद कटा तो आप बैठ उधर ही कर देने हां थोड़ा या और खींच देने हां बाला नहीं खींच दे थोड़ा जा खींच देने सारा सामान कोई नहीं रखना पर इधर हां सामान तो केड़ा रखना ना ना इतना का इतने के जी की सामान रखा जाना इथे चलो बैठो आगे मुंह देखी जानी बाबा जी देख लो बैठ के आए आवाज बंद की थी ते भाई गुरु कर दो फिर मेरा सोना पोता तो बहुत सोना भाई गुरु बोल दे वाह गुरु कर दो बाबा जी देखो भाई हरे प्रसिद्ध जय तू मैं अंकल कहनी है ते रमन आंटी कहनी है मैं तेरे प्यो समान फिर ठीक है प्यों आए नहीं बोली दा हुंदा गा ठीक है ते मां प्यो समान जिहड़ा हुंदा बंदा उनू पुठा सद्दा नहीं बोली जांदा दूसरी गल भी जिहड़ी तू गल करदी है वाहेगुरु वाहेगुरु दा ड्रामा ड्रामा ड्रूमा कोई नहीं ना मैनू करना आउंदा ते ना मैं करना जिदा का मैं रील च है ओदा का ही मैं वीडियो च है जिदा का मैं वीडियो चाह रील च है ठीक है ते मैनू होर भी भैणा भैन बच्चे भी वेखते साडिया वीडियो ते इत मैं तेन गाला नहीं कढ सकता जे तू मेरे सामने होवे ना ते तेन मैं दसा भी गाला की होंगे ठीक है तेरिया गाला फुद्दू जी गाला नहीं कड़ी दी मेरे सामने आ माड़ा जा फिर तेन मैं दसूंगा गाला की होंगे है ना ते मैनू गाल भी आँदी है ठीक है ना मैं ड्रामा किया कि ना करना ठीक है तो जिन्ना चर ज्यौदा जिन्ने चर सह चलते है इदा का ही रहूँगा तो ड्रामेबाज होंगे ना तेरे वर्गिया खोतियाँ वो फिर पता की गल ना माँ प्यो की गल आ जाती है ना गंदी लाद होंगी है तो अगला फिर मैं तो नहीं किसी माँ प्यो नोलता माँ माड़ी तेरा प्यो माड़ा तू लाद ही गंदी है ठीक है माँ प्यो का ये कोई दोष नहीं होंगे गा तो जो औलाद ही गंदी निकल जाए तो हम तेरे माँ प्यो न की पता तू सोशल मीडिया से की करी जानी है जा रील च वैसे की करती फिर तू है ना ठीक है उस मैं तेरे माँ प्यो माड़ा चंगा बोली जावा तो बाकी कुत्तियां भौंकदियां कुत्ते भौंकते हैं हाथी अपनी की यू आर बिच मैं इंग्लिश मैनू आँदी नहीं गई पंजाबी मैं इतों गाला जड़ियाँ मर्जी सुन ली ठीक है इंग्लिश मैं उतो पुछ के दसदा वा ठीक है इंग्लिश उन्होंने भी आँदी है ठीक है तेरी माँ ते तेरे प्यो न कल पंजाबी आँदी है ठीक है डैडी जी न समझ गई हाँ इधर भी बना लो कैमरा है मैं क्या रमन नु अंग्रेजी आउंदी इधर हरजीत सिंह तेरे डैडी जी नु हुण पिता समान ही आपा ना किसे ने कहा ना कि कल दी वीडियो च दस्या गया सी ना कि जपनूर मां दे गर्भ चो ही सिख के आंदा बच्चा जो भी सिखदा मां दे गर्भ चो ही सिख के आंदा ते अज ओ वाहेगुरु कर रही है ते विच साडा नहीं एक परमात्मा वालों दे ते हाथ हैगा ना ते ओदे ते उन्ने गल कीता है कि ਕਹਿੰਦੀ ਥੋੜਾ ਟਾਈਮ ਰੁਕ ਜਾਓ ਅਹੀ ਬੱਚਾ ਗਾਲਾਂ ਕੱਢੂਗਾ ਤੇ ਜਿਹੜਾ ਆਇਆ ਵਾਹਿਗੁਰੂ ਕਰੇ ਉਹ ਤੇ ਸਿਰਫ ਇੱਕ ਐਕਟਿੰਗ ਹੈ ਦਿਖਾ ਰਹੀ ਡਰਾਮਾ ਕਹਿ ਲਓ ਜਾਂ ਐਕਟਿੰਗ ਕਹਿ ਲਓ ਨਾ ਬੱਚਾ ਡਰਾਮਾ ਕਰਦਾ ਹੁੰਦਾ ਭੂਤ ਨਹੀਂ ਜੀ ਆਹੋ ਬੱਚਾ ਕਹਿ ਡਰਾਮਾ ਕਰ ਸਕਦਾ ਜੀ ਐਕਟਿੰਗ ਕਰ ਲੇਗਾ ਉਹਨਾਂ ਦੇ ਮੈਂ ਤਾਂ ਐਕਟਿੰਗ ਕਰ ਲੂੰਗਾ ਚੱਲ ਪਹਿਲੀ ਗੱਲ ਮੈਨੂੰ ਐਕਟਿੰਗ ਨੂੰ ਟਾਈਮ ਆਉਂਦੀ ਨਹੀਂ ਗੀ ਰੀਅਲ ਚ ਜਿੱਦਾਂ ਹੈਗਾ ਉਦਾਂ ਦਾ ਹੀ ਆ ਮੈਂ ਕੀ ਲੈਣਾ ਇਹਦੇ ਵਿੱਚ ਧੀਆਂ ਭੈਣਾਂ ਨੇ ਵੀ ਦੇਖਣਾ ਤੈਨੂੰ ਮੈਂ ਗਾਲਾਂ ਨਹੀਂ ਕੱਢ ਸਕਦਾ ਤੇ ਤੂੰ ਮੇਰੇ ਸਾਹਮਣੇ ਆ ਮੜਾ ਜਾ ਤੇ ਤੈਨੂੰ ਮੈਂ ਦੱਸਾਂ ਗਾਲਾਂ ਕੀ ਹੁੰਦੀਆਂ ਡਰਾਮਾ ਕੀ ਹੁੰਦਾ ਤੇ ਰੀਅਲ ਕੀ ਹੁੰਦਾ ਓਕੇ ਡਾਰਲਿੰਗ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਉਮੀਦ ਹੈ ਤੁਸੀਂ ਵਧੀਆ ਹੋਵੋਗੇ ਰਾਜੀ ਖੁਸ਼ੀ ਹੋਵੋਗੇ ਅਸੀਂ ਵੀ ਵਧੀਆ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਾਰੇ ਹੀ ਵਧੀਆ ਰਹਿਣ ਆਪਣੇ ਘਰਾਂ ਦੇ ਵਿੱਚ ਕੋਈ ਦੁੱਖ ਦਰਦ ਕਿਸੇ ਨੂੰ ਨਾ ਆਵੇ ਕਿਉਂਕਿ ਦੁੱਖ ਹੰਢਾਉਣਾ ਬੜਾ ਮੁਸ਼ਕਿਲ ਹੈ ਉਹਦੇ ਵਿੱਚ ਸਬਰ ਰੱਖਣਾ ਸਭ ਤੋਂ ਵੱਡਾ ਇੱਕ ਸਬਰ ਨਾਮ ਦੀ ਹੀ ਚੀਜ਼ ਹੈਗੀ ਸਬਰ ਕਿਉਂਕਿ ਸਬਰ ਦੇ ਵਿੱਚ ਹੀ ਬਹੁਤ ਵੱਡਾ ਅੱਖਰ ਹੈ ਜਿਹਨੂੰ ਪਹਿਚਾਨਣਾ ਅਤੇ ਉਹਦੇ 'ਤੇ ਵੀ ਸਬਰ ਕਰਨਾ ਬੜਾ ਵੱਡੀ ਗੱਲ ਹੈ ਬਾਕੀ ਰਹੀ ਜਪਨੂਰ ਅਤੇ ਜਪਨੂਰ ਦੇ ਪਾਪਾ ਬਾਹਰ ਗਏ ਨੇ
ਮੈਨੂੰ ਐ ਸੀ ਕਿ ਚਲੋ ਮੈਂ ਕੰਮ ਕੁੰਮ ਕਰ ਲਾਂ, ਉਹਨਾਂ ਨੂੰ ਬਾਹਰ ਭੇਜਿਆ, ਪਹਿਲੇ ਝਾੜੂ ਲਾਇਆ, ਫਿਰ ਉਹਨਾਂ ਨੂੰ ਮੈਂ ਕਿਹਾ ਚਲੋ ਬਾਹਰ ਚਲੇ ਜਾਓ, ਕਿਉਂਕਿ ਜਦੋਂ ਸਾਰੇ ਜਣੇ ਹੋਣ ਨਾ ਘਰੇ ਅਤੇ ਕੰਮ ਕਰਨਾ ਕਿੱਥੋਂ ਸ਼ੁਰੂ ਕਰਨਾ ਪਤਾ ਨਹੀਂ ਲੱਗਦਾ, ਫਿਰ ਇਕੱਲੇ 'ਚ ਹੋਵੋ ਅਤੇ ਬੈਠੇ ਹੋਵੋ ਅਤੇ ਪਤਾ ਲੱਗ ਜਾਂਦਾ ਚਲੋ ਕੰਮ ਕਰਨਾ। ਬਾਕੀ ਆਪਣਾ ਜਪਨੂਰ ਵੀ ਚਲੀ ਗਈ ਬਾਹਰ, ਹੁਣ ਆਏਗੀ ਅਤੇ ਫਿਰ ਮੈਂ ਦੇਖੂੰਗੀ ਕੀ ਕਰਨਾ ਉਹਦਾ, ਕਿਉਂਕਿ ਉਹਨੇ ਹੁਣ ਸੌਣ ਦਾ ਟਾਈਮ ਹੈਗਾ, ਸੋਏਗੀ ਆਪਣਾ। ਹੁਣ ਹੋ ਗਈ ਠੰਡ ਅਤੇ ਜਪਨੂਰ ਨੇ ਨਾ ਕੱਪੜੇ ਵਗੈਰਾ ਹੋ ਗਏ ਛੋਟੇ, ਅਤੇ ਹੁਣ ਲਿਆਉਂਗੀ ਮੈਂ ਉਹਦੇ ਕੱਪੜੇ, ਕਿਉਂਕਿ ਸਾਬਤ ਬਾਜੂ ਵਾਲੇ ਦੋ ਚਾਰ ਵੀ ਹੈਗੇ ਨੇ ਉਹ ਪਾਉਣ ਵਾਲੇ, ਅਤੇ ਕਿਉਂਕਿ ਠੰਡ ਇੱਕੋ ਦਮ ਹੀ ਹੋ ਗਈ ਹੈ। ਸਵੇਰੇ ਮੈਂ ਬਾਹਰ ਨਿਕਲੀ ਸੀ ਅਤੇ ਧੁੰਦ ਪਈ ਹੋਈ ਸੀ ਸਵੇਰੇ 7-8 ਵਜੇ ਦੇ ਨਾਲ। ਕਿੱਧਰ ਗਏ ਨੇ ਦੋਨੋਂ ਜਣੇ, ਆਉਂਦੇ ਨੇ, ਆਵਾਜ਼ ਆਈ ਜਾ ਰਹੀ ਕਿਤੇ, ਉਹ ਦੇਖੋ ਨੇ ਅਤੇ ਉੱਥੇ, ਵੈਸੇ ਦਿਖਣੇ ਨਹੀਂ ਉਹ ਰੇ। ਜਪਨੂਰ ਸੁਣਨਾ ਨਹੀਂ, ਸੁਣਾਈ ਨਹੀਂ ਦੇਗਾ ਦੂਰ। ਹੁਣੇ ਆ ਜਾਣਗੇ ਆਪੇ, ਅਤੇ ਮੈਂ ਕਰਨੀ ਹੈ ਨਾਸ਼ਤਾ ਪਾਣੀ, ਕਿਉਂਕਿ ਅਜੇ ਨਾਸ਼ਤਾ ਨਹੀਂ ਕੀਤਾ, ਅੱਜ ਲੱਗ ਗਈ ਛੇਤੀ ਭੁੱਖ, ਕਿਉਂਕਿ ਕੱਲ੍ਹ ਲੇਟ ਹੋ ਗਏ ਸੀ ਅਸੀਂ, ਅਤੇ ਅੱਜ ਭਾਜੀ ਅਤੇ ਜਦੋਂ ਖਾਣਗੇ ਖਾਣਗੇ ਮੈਂ ਤਾਂ ਆਪਣਾ ਨਾਸ਼ਤਾ ਕਰਾਂ। ਕਈ ਵਾਰੀ ਛੇਤੀ ਭੁੱਖ ਲੱਗ ਜਾਂਦੀ ਹੈ, ਕਈ ਵਾਰੀ ਨਹੀਂ ਵੀ ਲੱਗਦੀ, ਇਹ 'ਚ ਗੱਲ ਹੋ ਜਾਂਦੀ ਹੈ, ਜਦੋਂ ਭੁੱਖ ਲੱਗ ਗਈ ਉਦੋਂ ਖਾ ਲਈ ਦੀ ਹੈ ਰੋਟੀ। ਇੱਕ ਗੱਲ ਹੋਰ ਹੈ ਕਿ ਸਾਨੂੰ ਐਮਰਜੈਂਸੀ ਦਾ ਇੱਕ ਕੰਮ ਪੈਣਾ ਹੈ ਅਤੇ ਉੱਥੇ ਅਸੀਂ ਜਾਣਾ, ਕਿ ਕੁਝ ਥੋੜ੍ਹੇ ਦਿਨ ਪਹਿਲੇ ਇੱਕ ਵਲੌਗ ਦੇ ਵਿੱਚ ਮੈਂ ਨਿਊਜ਼ ਬਾਰੇ ਬੋਲਿਆ ਸੀ, ਨਿਊਜ਼ ਕੀ ਹੈ, ਵਧੀਆ ਹੈ, ਖੁਸ਼ ਵਾਲੀ ਹੈ, ਖੁਸ਼ਖਬਰੀ ਹੈ, ਨਿਊਜ਼ ਹੈ, ਅਤੇ ਨਿਊਜ਼ ਹੀ ਕਿਹਾ ਜਾਏਗਾ ਕਿਉਂਕਿ ਉਹਨੂੰ ਹਜੇ ਦੱਸ ਤਾਂ ਸਕਦੇ ਨਹੀਂ ਕਿਹੜੀ ਹੈ, ਬਾਕੀ ਉਹ ਐਮਰਜੈਂਸੀ 'ਚ ਹੀ ਪਏਗੀ ਅਤੇ ਸਾਨੂੰ ਐਮਰਜੈਂਸੀ 'ਚ ਹੀ ਜਾਣਾ ਪਊਗਾ। ਬਾਕੀ ਵਾਹਿਗੁਰੂ ਵਧੀਆ ਰੱਖੇ, ਸਭ ਕੁਛ ਵਧੀਆ ਵਧੀਆ ਹੋ ਜੇ ਅਤੇ ਹਰ ਕਿਸੇ ਦੇ ਘਰ ਖੁਸ਼ਖਬਰੀ ਆਵੇ ਅਤੇ ਖੁਸ਼ੀਆਂ ਆਉਣ। ਮੈਂ ਨਾ ਜਿਵੇਂ ਬੋਲਦੀ ਹਾਂ, ਮੈਨੂੰ ਨਹੀਂ ਪਤਾ ਮੈਂ ਵਧੀਆ ਬੋਲਦੀ ਹਾਂ ਕਿ ਨਹੀਂ, ਸਾਰੇ ਕਹਿੰਦੇ ਰਮਨ ਤੁਸੀਂ ਬੜੇ ਵਧੀਆ, ਪਰ ਮੇਰੀ ਨਾ ਬੋਲੀ ਬਹੁਤ ਹੀ ਜ਼ਿਆਦਾ ਪੰਜਾਬੀ ਬੋਲਣ 'ਚ ਇੰਨੀ ਟ੍ਰੇਨਡ ਨਹੀਂ ਹੈਗੀ, ਮੈਂ ਅੜਦੀ ਹਾਂ ਬਹੁਤ ਜ਼ਿਆਦਾ, ਕਈ ਵਾਰੀ ਤਾਂ ਮੈਨੂੰ ਅੱਖਰ ਹੀ ਨਹੀਂ ਆਉਂਦਾ ਅੱਗੇ ਮੈਂ ਬੋਲਣਾ ਕੀ ਹੈ। ਮੈਨੂੰ ਇਹ ਕਹਿ ਲਓ ਕਿ ਇੱਧਰ ਦੀ ਬੋਲੀ ਬੋਲਣ ਦੇ ਚੱਕਰ ਦੇ ਵਿੱਚ ਮੈਂ ਆਪਣੀ ਸ਼ਾਇਦ ਪਿਛਲੀ ਬੋਲੀ ਭੁੱਲਦੀ ਪਈ ਹਾਂ, ਉਹ ਵੀ ਨਹੀਂ ਮੈਨੂੰ ਸ਼ਬਦ ਯਾਦ ਆਉਂਦਾ ਕਿ ਮੈਂ ਬੋਲਣਾ ਕੀ ਹੈ, ਫਿਰ ਮੈਨੂੰ ਰੁਕਣਾ ਪੈਂਦਾ। ਤੁਹਾਡੇ ਭਾਅ ਜੀ ਤੋਂ ਕਈ ਵਾਰੀ ਮੈਨੂੰ ਪੁੱਛਣਾ ਪੈਂਦਾ ਵੀਡੀਓ ਰੋਕ ਕੇ ਕਿ ਇੱਥੇ ਕੀ ਮੈਂ ਬੋਲਾਂ, ਅਤੇ ਚਲੋ ਫਿਰ ਕਈ ਵਾਰੀ ਤਾਂ ਬੰਦਾ ਇਨਸਾਨ ਗੱਲ ਕਰਦਾ ਰਹੇ ਹੈ ਨਾ ਅਤੇ ਗੱਲ ਹੋ ਜਾਂਦੀ ਹੈ, ਅਤੇ ਮੇਰੀ ਹਿੰਦੀ ਵੀ ਪਹਿਲੇ ਮੇਰੀ ਹਿੰਦੀ ਐਵੇਂ ਪ੍ਰੋਬਲਮ ਸੀ। ਸਕੂਲ ਟਾਈਮ ਦੇ ਵਿੱਚ ਮੇਰੇ ਨਾਲ ਕੀ ਹੋਣਾ ਕਿ ਮੈਡਮ ਦੇ ਨਾਲ ਹਿੰਦੀ 'ਚ ਗੱਲ ਕਰਨੀ, ਚਲੋ ਸਟਾਰਟਿੰਗ 'ਤੇ ਮੈਂ ਹਿੰਦੀ 'ਚ ਕਰਨੀ, ਉਹ ਮੇਰੀ ਹਿੰਦੀ 'ਚ ਗੱਲ ਕਰਦੇ ਕਰਦੇ ਮੈਨੂੰ ਖੁਦ ਨਹੀਂ ਪਤਾ ਲੱਗਦਾ ਸੀ ਕਿ ਮੇਰੀ ਪੰਜਾਬੀ ਕਦੋਂ ਸ਼ੁਰੂ ਹੋ ਜਾਂਦੀ ਹੈ। ਚਲੋ ਪਹਿਲੇ ਮੇਰੀ ਇਹ ਦਿੱਕਤ ਰਹੀ, ਅਤੇ ਜਦੋਂ ਫਿਰ ਮੈਂ ਦਿੱਲੀ ਚਲੀ ਗਈ ਆਪਣਾ, ਹੈ ਨਾ, ਚਲੋ ਉਮਰ ਆਪਣਾ ਵੱਡੇ ਹੁੰਦੇ ਰਹੇ, ਉਮਰ ਦੇ ਹਿਸਾਬ ਨਾਲ ਫਰਕ ਪੈਂਦਾ ਰਿਹਾ ਬੋਲੀ ਦੇ ਵਿੱਚ, ਅਤੇ ਕਦੋਂ ਕਿਹੜੀਆਂ ਪੁਰਾਣੀਆਂ ਚੀਜ਼ਾਂ ਨੂੰ ਆਪਾਂ ਕੀ ਕਹਿੰਦੇ ਸੀ ਉਹ ਕਦੋਂ ਆ ਕੇ ਹਿੰਦੀ 'ਚ ਆਪਾਂ ਬੋਲਣ ਲੱਗ ਗਏ ਉਹ ਵੀ ਨਹੀਂ ਪਤਾ ਲੱਗਾ। ਹੁਣ ਆ ਕੇ ਜਦੋਂ ਉਹ ਚੀਜ਼ਾਂ ਮੈਨੂੰ ਸੁਣਨ ਨੂੰ ਮਿਲਦੀਆਂ ਹੈ ਨਾ, ਅਤੇ ਮੈਨੂੰ ਬਹੁਤ ਅਜੀਬ ਜਿਹਾ ਲੱਗਿਆ ਕਿ ਆਪਾਂ ਕੀ ਕਈ ਚੀਜ਼ਾਂ ਬਹੁਤ ਪਿੱਛੇ ਛੱਡ ਆਏ ਹਾਂ, ਉਹਦੇ ਕਾਰਨ ਕਿੰਨਾ ਕੁਛ ਸਾਨੂੰ ਹੁਣ ਆ ਕੇ ਸਾਹਮਣੇ ਕਰਨਾ ਪੈਣਾ, ਜਾਂ ਤਾਂ ਸਾਨੂੰ ਉਸ ਚੀਜ਼ 'ਚ ਦੁਬਾਰਾ ਪੈਣਾ ਪੈ ਰਿਹਾ ਅਤੇ ਤਾਂ ਕਰਕੇ ਮੈਨੂੰ ਅੜਚਣ ਆ ਰਹੀ ਹੈ, ਨਹੀਂ ਤਾਂ ਸ਼ਾਇਦ ਕਈ ਵਾਰੀ ਆਪਣਾ ਮਨ ਨੂੰ ਸਮਝਾ ਕੇ ਕਹਿੰਦੀ ਹੈ ਕਿ ਨਹੀਂ ਹੁਣ ਇਹੀ ਚੀਜ਼ ਹੈ ਜੋ ਅਪਣਾਉਣੀ ਪੈਣੀ ਹੈ ਮੈਨੂੰ, ਹੈ ਨਾ। ਬਾਕੀ ਰਹੀ ਬੋਲੀ ਦੀ ਗੱਲ, ਉਹ ਤਾਂ ਚਲੋ ਇਨਸਾਨ ਦੀ ਜਿਵੇਂ ਹੈਗੀ ਹੈ, ਮੈਂ ਕਹਿੰਦੀ ਹਾਂ ਵਧੀਆ ਰਹੇ ਕਦੇ ਨਾ ਕਿਸੇ ਦੀ ਵਿਗੜੇ, ਕਿਉਂਕਿ ਇੱਕ ਜਵਾਨ ਹੀ ਹੈਗੀ ਹੈ ਜੋ ਵਾਹਵਾ ਵੀ ਕਰਵਾਉਂਦੀ ਹੈ ਅਤੇ ਹਾਹਾ ਵੀ ਕਰਵਾ ਦਿੰਦੀ ਹੈ, ਹੈ ਨਾ। ਆਹ ਚੀਜ਼ ਨੂੰ ਬੰਦਾ ਕੰਟਰੋਲ 'ਚ ਰੱਖੇ ਤਾਂ ਵਧੀਆ ਹੈਗੀ ਹੈ, ਕਈ ਮਜਬੂਰ ਜਿਹਾ ਵੀ ਕਰ ਦਿੰਦੇ ਕਈ ਵਾਰੀ ਬੋਲਣ 'ਚ, ਪਰ ਮੈਂ ਜ਼ਿਆਦਾ ਵਿਸ਼ਵਾਸ ਇਸ ਚੀਜ਼ 'ਤੇ ਰੱਖਦੀ ਹਾਂ ਕਿ ਚਲੋ ਕੋਈ ਨਹੀਂ ਪਰਮਾਤਮਾ ਦੇ। ਪਰ ਹਾਂ, ਇੰਨਾ ਵੀ ਜਿਵੇਂ ਮੈਂ ਚੁੱਪ ਰਹਿ ਕੇ ਬਹੁਤ ਸਹਿਆ ਸੀ ਉਹਦੇ ਅਕੋਰਡਿੰਗ, ਹੁਣ ਮੈਨੂੰ ਐਂ ਕਿ ਨਹੀਂ, ਜੇ ਹੁਣ ਵੀ ਉਹੀ ਚੀਜ਼ ਮੈਂ ਕਰਦੀ ਰਹੀ ਤਾਂ ਫਿਰ ਮੇਰੇ ਵਰਗਾ ਪਾਗਲ ਨਹੀਂ ਹੈਗਾ ਕੋਈ, ਇਸ ਲਈ ਹੁਣ ਥੋੜ੍ਹਾ ਜਿਹਾ ਕਹਿੰਦੇ ਸੁਭਾਅ 'ਚ ਫਰਕ ਲਿਆਉਣਾ ਚਾਹੀਦਾ, ਪਰ ਫਿਰ ਵੀ ਕਹਿੰਦੇ ਨਾ ਆਦਤ ਜਾਂ ਸੁਭਾਅ ਕਦੀ ਨਹੀਂ ਬਦਲਦਾ, ਉਹ ਮੇਰਾ ਸ਼ਾਇਦ ਉਹੀ ਉਵੇਂ ਦਾ ਉਵੇਂ ਹੀ ਰਹੂਗਾ।
हाँ बाकी वधिया है कि चलो अपना किसी भी पासे गलत पासे ना जाइए या गलत ना किसी नू बोलिए। हाँ किसी का जवाब नू आराम नाल असी उसका जवाब दे सकी ताकि उन्होंने भी ना कोई लगे कि मेरे लिए माड़ा बोलिया गया। कई हैगे ने बोलते ने चलो उस चीज़ का कोई फर्क नहीं पैंदा, पर मैनू यह चीज़ है कि कोई भी कमेंट करे कोई चंगा करे माड़ा करे पर उन्होंने मैं एक्सप्लेन करूँगी क्यों, क्योंकि उन्होंने पता लगना चाहिए कि हाँ भी वो साढ़े बारे की सोचता सी ते असी की उन्होंने जवाब दिता है। कोई माड़ा नहीं बोलेंगे, बाकी रही हर कोई अपने घरों हसदा वसदा रहे ताकि सब दे घर ही वधिया रहन, कोई लड़ाई झगड़ा किसी का करना, क्योंकि ये लड़ाई झगड़े ने रिश्तेदारियों नू बहुत दूर करता ते पैसे ने बहुत दूर करता है। पैसा कभी ना लियाओ बिच, सब तो पहले यह जरूरत है, और अजकल के टाइम दे विच हर किसी की जरूरत बनी जा रहा, चल जरूरत भी पूरियां करनियां पैंदियां।